ਅੱਜ ਤੀਜਾ ਦਿਨ ਚੌਥਾ ਦਿਨ ਇੱਥੇ ਜਾਮ ਲੱਗਿਆ ਹੋਇਆ ਸੀਗਾ ਅਤੇ ਅੱਜ 41/24 ਨੰਬਰ ਜਿਹੜਾ ਮੁਕੱਦਮਾ ਦਰਜ ਹੋਇਆ ਥਾਣਾ ਪਾਤੜਾਂ 'ਚ ਦਫਾ 302 114 ਦੇ ਅਧੀਨ ਜੋ ਉਸ ਦਿਨ ਉਸ ਨੌਜਵਾਨ ਦੀ ਮੌਤ ਹੋਈ ਹੈ ਉਸ ਮੌ ਉਹਦੇ ਸੰਬੰਧ 302 ਕਤਲ ਦਾ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ। ਸੋ ਅੱਜ ਤੋਂ ਬਾਅਦ ਫਿਰ ਅਗਲੀ ਜਿਹੜੀ ਰਣਨੀਤੀ ਆ ਉਹ ਸਾਰੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਖੜ੍ਹੇ ਆ, ਇਹਨਾਂ ਮੁਤਾਬਕ ਜੋ ਰਹਿ ਮਸ਼ਵਰਾ ਹੋਊਗਾ ਉਹਦੇ ਮੁਤਾਬਕ ਅਗਲਾ ਫੈਸਲਾ ਲਿਆ ਜਾਊਗਾ। ਜੋ ਕਿ ਦੇਖੋ ਆਪਣਾ 21 ਤਰੀਕ ਤੋਂ ਸੁਖ ਕਰਨ ਸਿੰਘ ਵੱਲੋਂ ਨੌਜਵਾਨ ਕਿਸਾਨੀ ਮੰਗਾਂ ਮਨਵਾਉਣ ਦੇ ਲਈ ਜੋ ਦਿੱਲੀ ਵੱਲ ਚਾਲੇ ਪਾਏ ਸੀ, ਭਾਵਾਂ ਕਿ ਸੈਂਟਰ ਸਰਕਾਰ ਨੇ ਕੇਂਦਰ ਦੇ ਸਿਹਾਰੇ 'ਤੇ ਹੈਰਾਨਾ ਨੇ ਬਾਰਡਰਾਂ ਦੇ ਕਿਸਾਨ ਰੋਕ ਕੇ ਰੱਖੇ ਸੀ, ਜਿਹਦੇ ਕਿ ਸਿੱਧੀ ਗੋਲੀ ਲੱਗ ਗਈ ਸੀ ਸੁਭ ਕਰਨ ਸਿੰਘ ਦੇ ਸੈਂਟਰ ਸਰਕਾਰ ਦੇ ਸਿਹਾਰੇ 'ਤੇ ਖੱਟੜ ਸਰਕਾਰ ਵੱਲੋਂ। ਉਹਦੇ ਮਾਮਲੇ ਦੇ ਵਿੱਚ ਸਰਕਾਰ ਨੇ ਮੰਨ ਲਿਆ ਸੀ ਵੀ ਇਸ ਪਰਿਵਾਰ ਨੂੰ ਇਸ ਨੂੰ ਸ਼ਹੀਦ ਦਾ ਦਰਜਾ ਲਾਉਣਾ ਜਾਊਗਾ ਅਤੇ ਜਿਹੜੀਆਂ ਸ਼ਹੀਦਾਂ ਦੀਆਂ ਸਹੂਲਤਾਂ ਹੁੰਦੀਆਂ ਨਾ 1 ਕਰੋੜ ਰੁਪਇਆ ਪਰਿਵਾਰ ਨੂੰ ਨੌਕਰੀ ਅਤੇ ਜਿਹੜਿਆਂ ਨੇ ਦੋਸ਼ੀਆਂ 'ਤੇ ਬਣਦੀ ਕਾਰਵਾਈ ਮੰਨਣ ਲਈ ਸੀ ਕਰਵਾਵਾਂਗੇ, ਪਰ ਕਿਤੇ ਨਾ ਕਿਤੇ ਇਹ ਲਮਕ ਗਿਆ ਸੀ ਜਿਹੜਾ ਕਿ ਅੱਜ ਇਹਨੂੰ ਬੂਰ ਪਿਆ ਮੰਨਿਆਗਾ ਸਰਕਾਰ ਨੇ ਪ੍ਰਸ਼ਾਸਨ ਨੇ ਵਿੱਚ ਬਹਿ ਕੇ ਵੀ 302 ਦਾ ਪਰਚਾ ਕਰਕੇ ਅਗਲੀ ਕਾਰਵਾਈ ਕਰਾਂਗੇ। ਜਿਹੜਾ ਪਰਚਾ ਹੋ ਗਿਆ FIR ਦੀ ਕਾਪੀ ਸਾਡੀ ਆ ਗਈ, ਅਗਲੀ ਰਣਨੀਤੀ ਬਹਿ ਕੇ ਜਿਹੜੀ ਜਥੇਬੰਦੀਆਂ ਦੇ ਵਿੱਚ ਵਿਚਾਰ ਕੇ ਅਗਲੀ ਕੀ ਰਣਨੀਤੀ ਉਹ ਸੀ ਅੱਗੇ ਤੈਅ ਕਰਕੇ ਫਿਰ ਪੜਾ ਦਰ ਪੜਾ ਚੱਲਾਂਗੇ, ਉਹਨਾਂ ਨੂੰ ਸਜਾਵਾਂ ਦਿਵਾਉਣ ਤੱਕ ਅਸੀਂ ਮਗਰ ਚੱਲਾਂਗੇ ਉਹਨਾਂ ਜੀ। ਧਰਨੇ ਦੀ ਸਮਾਪਤੀ ਕਿੰਨੀ ਦੇਰ ਬਸ? ਧਰਨੇ ਦੀ ਸਮਾਪਤੀ ਹੈ ਜਿਹੜੀ 5-10 ਮਿੰਟਾਂ ਤੱਕ ਅਸੀਂ ਵੇਟ ਕਰਦੇ ਹਾਂ ਆਗੂਆਂ ਦੇ ਫੋਨ ਦੀ, 5-10 ਮਿੰਟਾਂ ਤੱਕ ਧਰਨੇ ਦੀ ਸਮਾਪਤੀ ਕਰਦੇ ਹਾਂ।